ਅਸਲਾਮ ਵਾਲੇਕਮ ਜੀ, ਵੇਖੋ ਪੰਜਾਬ ਚੈਨਲ ਤੇ ਜੀ ਆਨ ਸੋਹਣਿਓ, ਜਿਉਂਦੇ ਵਾਸਤੇ ਰਹੋ। ਮੈਂ ਸੱਜਾਦ ਜੱਟ, ਇੱਕ ਨਵੀਂ ਗੱਲਬਾਤ ਅਦਾਕਾਰ ਸੁਲਤਾਨ ਰਾਜ ਦੀ ਲੈ ਕੇ ਤੁਹਾਡੀ ਸੇਵਾ ਚ। ਭਾਰਤ ਦੇ ਬਹੁਤ ਵੱਡੇ ਲੈਜੈਂਡਰੀ ਫਨਕਾਰ, ਹੀਰੋ, ਕਮਾਲ ਯਾਰ ਹੀਰੋ ਹੋਇਆ, ਉਹਦਾ ਪੁੱਤਰ ਵੀ ਹੋ ਗਿਆ ਕਮਾਲ ਹੀਰੋ, ਯਾਨੀ ਧਰਮੇਂਦਰ। ਉਹਨੇ ਆਖਿਆ ਕਿ ਸੁਲਤਾਨ ਰਾਈ, ਯਾਨੀ ਕਿ ਇੱਕ ਉਹ ਸ਼ਹਿਨਸ਼ਾਹ ਹੈ ਨਾ ਫਿਲਮ, ਉੱਧਰ ਅਮਿਤਾਭ ਬੱਚਨ, ਉਹਦੇ ਵਿੱਚ ਬੜੀ ਸੁਪਰ ਡੁਪਰ ਹਿੱਟ ਮੂਵੀ, ਬੜਾ ਕੰਮ ਕੀਤਾ ਅਦਾਕਾਰ ਅਮਿਤਾਭ ਬੱਚਨ ਨੇ, ਕਮਾਲ ਹੀਰੋ ਹੋਇਆ ਆਪਣੇ ਵਕਤ ਦਾ ਸੁਪਰ ਸਟਾਰ। ਧਰਮਿੰਦਰ ਨੇ ਆਖਿਆ, ਹਾਲਾਂ ਧਰਮਿੰਦਰ ਨੇ ਅਮਿਤਾਭ ਬੱਚਨ ਨੇ ਸ਼ੋਲੇ ਵਿੱਚ ਇਕੱਠਿਆਂ ਕੰਮ ਕੀਤਾ, ਬੜੀਆਂ ਫਿਲਮਾਂ 'ਚ ਕੀਤਾ। ਧਰਮਿੰਦਰ ਨੇ ਵਾਲਾ ਕੀ ਬਿਆਨ ਦਿੱਤਾ, ਉਹਨੇ ਕਿਹਾ ਸ਼ਹਿਨਸ਼ਾਹ ਅਗਰ ਅਦਾਕਾਰੀ ਦਾ ਕੋ ਹੋਇਆ ਸੁਲਤਾਨ ਰਾਈ ਹੋਇਆ। ਉਹਨੇ ਉਹਨਾਂ ਹਾਸਦੀਨਾਂ ਦੇ ਮੂੰਹ ਬੰਦ ਕਰ ਛੱਡੇ ਨੇ ਨਾ, ਜਿਹੜੇ ਗੱਲਾਂ ਕਰਦੇ ਸੁਲਤਾਨ ਰਾਈ ਕਾਹਦਾ ਅਦਾਕਾਰ। ਅੱਛਾ, ਤੁਹਾਨੂੰ ਯਕੀਨ ਨਹੀਂ ਆ ਰਿਹਾ ਹੋਣਾ ਮੇਰੀ ਗੱਲ ਦਾ ਨਾ, ਹੋ ਸਕਦਾ ਯਾਰ ਜਿਹੜੇ ਹਾਸਦ ਨੇ, ਬਾਕੀਆਂ ਨੂੰ ਤਾਂ ਪਤਾ ਹੈ ਕਿ ਅਸੀਂ ਗੱਲ ਖਰੀ ਕਰਨੇ ਆ ਤੇ ਬੇਤੁੱਕੀ ਗੱਲ ਨਹੀਂ ਕਰਦੇ, ਪਰੂਫਾਂ ਸਬੂਤਾਂ ਨਾਲ ਸਾਡਾ ਟੀਚਾ ਅਸੀਂ ਗੱਲ ਕਰਨੇ ਆ, ਉਹ ਸਬੂਤ ਵੀ ਤੁਹਾਨੂੰ ਦੇਣਾ ਸਾਰੇ। ਸਮਝ ਆਈ ਕਿ ਨਹੀਂ ਆਈ? ਬਸ ਇਹ ਉਹਨਾਂ ਦੇ ਹਾਸਦੀਨ ਵਾਸਤੇ ਥੋੜਾ ਜਿਹਾ ਸਮਝ ਜਾਣਾ ਚਾਹੀਦਾ ਕਿ ਦੁਨੀਆ ਰਾਈ ਨੂੰ ਮੰਨਦੀ, ਉਹ ਤੁਸੀਂ ਵੀ ਭੈੜਿਓ ਮੰਨ ਜਾਓ। ਅਦਾਕਾਰੀ ਦਾ ਸ਼ਹਿਨਸ਼ਾਹ ਸੁਲਤਾਨ ਰਾਈ ਹੋਇਆ, ਮੈਂ ਨਹੀਂ ਕਹਿੰਦਾ, ਧਰਮਿੰਦਰ ਨੇ ਆਖਿਆ, ਬਾਲੀਵੁੱਡ ਦੇ ਵਕਤ ਦੇ ਸੁਪਰ ਸਟਾਰ ਨੇ। ਲਓ ਉਹ ਦੱਸਦੇ ਆ ਕਦੋਂ ਆਖਿਆ ਤੇ ਕਿਉਂ ਆਖਿਆ। ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਅੱਲਾ ਤੁਹਾਨੂੰ ਸਲਾਮਤ ਰੱਖੇ, ਜੇ ਨਹੀਂ ਕੀਤਾ ਤੇ ਤਾਂ ਵੀ ਜਿਉਂਦੇ ਵਾਸਤੇ ਰਹੋ ਪਰ ਕਰ ਲਵੋ। ਹਾਂਜੀ, ਲਓ ਤੁਹਾਨੂੰ ਪ੍ਰੋਪਰ ਉਹਦੇ ਗੱਲਬਾਤ ਜਿਹੜੀ ਹੈ ਨਾ ਧਰਮਿੰਦਰ ਦੀ ਸੁਣਾਉਂਦੇ ਹਾਂ ਅਸੀਂ। ਸੋਹਣਿਓ, ਧਰਮਿੰਦਰ ਦੀਆਂ ਮੈਂ ਜ਼ਾਤੀ ਤੌਰ ਤੇ ਬੜੀਆਂ ਫਿਲਮਾਂ ਵੇਖੀਆਂ, ਮੈਂ ਉਹਨੂੰ ਬਹੁਤ ਪਸੰਦ ਵੀ ਕਰਨਾ। ਫਿਰ ਉਹਦੇ ਬਾਅਦ ਉਹਦਾ ਜਿਹੜਾ ਪੁੱਤਰ ਹੈ ਸਨੀ ਦਿਓਲ, ਜਿਵੇਂ ਉਹਦੀਆਂ ਵੀ ਅਸੀਂ ਬੜੀਆਂ ਫਿਲਮਾਂ ਵੇਖੀਆਂ, ਕਮਾਲ ਹੀਰੋ ਉਹ ਵੀ, ਯਾਨੀ ਕਿ ਐਕਸ਼ਨ ਦੇ ਬਾਦਸ਼ਾਹ ਹੋਏ ਨੇ। ਪਰ ਇਹਨਾਂ ਸਾਰਿਆਂ ਦਾ ਬਾਦਸ਼ਾਹ ਤੁਹਾਨੂੰ ਪਤਾ ਸੁਲਤਾਨ ਰਾਈ ਹੋਇਆ, ਇਹਨਾਂ ਸਭ ਨੇ ਰਾਈ ਤੋਂ ਹੀ ਸਿੱਖਿਆ। ਅੱਜ ਉਹਨਾਂ ਦਾ ਪੂਰਾ ਟਾਲੀਵੁੱਡ ਸਾਰੇ ਕਾਪੀ ਕਰਦਾ ਸੁਲਤਾਨ ਰਾਈ ਨੂੰ, ਕਿ ਜਿਵੇਂ ਰਾਈ ਨੂੰ ਗੋਲੀਆਂ ਇੰਨੀਆਂ ਇੰਨੀਆਂ ਵੱਜ ਜਾਣੀਆਂ ਤੇ ਪਰਵਾਹ ਨਹੀਂ ਸੀ ਹੁੰਦੀ, ਇਹ ਵਹਿੰਦੇ ਨਹੀਂ, ਇਸੇ ਤਰ੍ਹਾਂ ਨਹੀਂ ਹੁੰਦਾ। ਅੱਛਾ ਜੀ, ਅਦਾਕਾਰ ਸੁਲਤਾਨ ਰਾਈ ਨੇ ਇੰਨਾ ਕੁ ਅਰੂਜ ਵੇਖਿਆ ਨਾ, ਸਿਰਫ ਮੁਸੀਬਤ ਇਹ ਵੇਖੀ ਅਸੀਂ ਉਸ ਬੰਦੇ ਦਾ ਕੰਮ ਹੀ ਨਹੀਂ ਵੇਖਦੇ। ਉਹ ਬਾਹਰ ਤੇ ਦੁਨੀਆ, ਬਾਹਰਲੀ ਦੁਨੀਆ ਤਾਰੀਫ ਕਰਦੀ, ਲੇਕਿਨ ਅੰਦਰਲੀਆਂ ਨੂੰ ਜਿਹੜੀ ਮੌਤ ਪੈ ਜਾਂਦੀ ਹੈ ਕਿ ਅਸੀਂ ਰਾਈ ਦੀ ਤਾਰੀਫ ਕਰ ਦਿਆਂਗੇ ਤੇ ਬਾਕੀ ਉਰਦੂ ਵਾਲਿਆਂ ਦਾ ਕੀ ਬਣੇਗਾ। ਉਹ ਯਾਰ, ਸਾਰਿਆਂ ਦਾ ਮੁਕਾਮ ਆਪਣੀ ਆਪਣੀ ਜਗ੍ਹਾ ਤੇ, ਤੁਸੀਂ ਆਪਣੇ ਦਾ ਕੰਮ ਤੇ ਵੇਖੋ, ਸਿਰਫ ਉਹਦਾ ਲਾਚਾ ਕੁਰਤਾ ਗੰਡਾਸਾ ਨਾ ਵੇਖੋ, ਉਹਦੀ ਅਦਾਕਾਰੀ ਵਿੱਚ ਡੁੱਬ ਕੇ ਵੇਖੋ, ਤੁਹਾਨੂੰ ਪਤਾ ਲੱਗੇ ਕਿੱਡਾ ਵੱਡਾ ਐਕਟਰ ਹੋਇਆ। 1996 ਦਾ, 9 ਜਨਵਰੀ 1996 ਦਾ ਉਹ ਕਾਲਾ ਦਿਹਾੜ, ਉਹ ਸਿਆਹ ਦਿਹਾੜ ਕਿ ਜਦੋਂ ਰਾਈ ਸਾਹਿਬ ਇਸ ਦੁਨੀਆ ਤੋਂ ਉਹਨਾਂ ਦਾ ਦਾਣਾ ਪਾਣੀ ਮੁਕਾ ਦਿੱਤਾ ਜਾਂਦਾ, ਉਸ ਵੇਲੇ ਜਿੱਥੇ ਪਾਕਿਸਤਾਨ 'ਚ ਉਹਨਾਂ ਦੇ ਚਾਹਣ ਵਾਲੇ ਜਾਂ ਬਾਕੀ ਲੋਕ ਪਰੇਸ਼ਾਨ ਹੋਏ, ਅਫਸੁਰਦਾ ਹੋਏ, ਇੰਡਸਟਰੀ ਤਬਾਹ ਹੋ ਗਈ, ਅਫਸੁਰਦਾ ਹੋ ਗਈ, ਬੰਦ ਹੋ ਗਈ, ਉਹਦੇ ਨਾਲ ਨਾਲ ਪੂਰੀ ਦੁਨੀਆ 'ਤੇ ਵਸਣ ਵਾਲੇ ਜਿਹੜੇ ਪੰਜਾਬੀ ਉਰਦੂ ਨੂੰ ਜਾਣਦੇ ਸੀ, ਉਹ ਸਾਰੇ ਯਕੀਨ ਮੰਨੋ ਇਸ ਬੰਦੇ ਦੇ ਉੱਤੇ ਅਫਸੁਰਦਾ ਹੋਏ। ਉਹਨਾਂ ਨੇ ਪੂਰੇ ਪੂਰੇ ਜਿਵੇਂ ਪਾਕਿਸਤਾਨ ਦੀਆਂ ਅਖਬਾਰਾਂ ਉਸ ਵੇਲੇ ਸੁਲਤਾਨ ਰਾਈ ਦੀਆਂ ਸ਼ਾਇਦ ਸੁਰਖੀਆਂ ਨਾਲ ਭਰੀਆਂ ਸੀ ਨਾ, ਇਸੇ ਤਰ੍ਹਾਂ ਹੀ ਇੰਡੀਆ ਪਾਕਿਸਤਾਨ ਦੇ ਬੰਗਲਾਦੇਸ਼ ਜਾਂ ਬਾਕੀ ਜਨਾਬ ਵਾਲੀ ਜਿੱਥੇ ਜਿੱਥੇ ਇਹ ਬੋਲੀ ਸਮਝੀ ਜਾਂਦੀ, ਉਹਨਾਂ ਦੇ ਵੱਡੇ ਵੱਡੇ ਟੀਵੀ ਸਟੇਸ਼ਨਾਂ ਤੇ ਅਖਬਾਰਾਂ ਤੇ ਸੁਲਤਾਨ ਰਾਈ ਦੇ ਬਾਰੇ ਗੱਲ ਕੀਤੀ ਜਾ ਰਹੀ ਸੀ।
ਉਹਨਾਂ ਦੇ ਉੱਤੇ ਪੂਰੇ ਪੂਰੇ ਪ੍ਰੋਗਰਾਮ ਕੀਤੇ ਜਾ ਰਹੇ ਸਨ ਕਿ ਕੀ ਭਾਣਾ ਵਰਤ ਗਿਆ, ਕੀ ਜ਼ੁਲਮ ਹੋ ਗਿਆ ਪਾਕਿਸਤਾਨ ਵਿੱਚ, ਐਡੇ ਵੱਡੇ ਫਨਕਾਰ ਨੂੰ ਯਾਨੀ ਕਿ ਚਿੱਟੇ ਦਿਆਰ ਮਾਰ ਦਿੱਤਾ ਗਿਆ ਤੇ ਅੱਜ ਕੋਈ 30 ਵਰੇ ਹੋਣ ਵਾਲੇ ਨੇ ਅਜੇ ਤੀਕਰ ਉਹ ਵਿਚਾਰੇ ਦਾ ਉਹ ਕਾਤਲ ਹੀ ਨਹੀਂ ਫੜਿਆ ਗਿਆ। ਕੀ ਇਹਦੇ ਤੇ ਇੱਕ ਸਵਾਲੀਆ ਨਿਸ਼ਾਨ ਨਹੀਂ ਸਾਡੇ ਇਨਸਾਫ ਤੇ? ਖੈਰ 96 ਵਿੱਚ ਜਦੋਂ ਰਾਈ ਸਾਹਿਬ ਕਤਲ ਹੁੰਦੇ ਨੇ ਨਾ ਤੇ ਜਿੱਥੇ ਪਾਕਿਸਤਾਨ 'ਚ ਬੜੇ ਬੜੇ ਪ੍ਰੋਗਰਾਮ ਹੋਏ ਉਦੋਂ ਜ਼ਿਆਦਾ ਤੁਹਾਨੂੰ ਪਤਾ ਜ਼ਿਆਦਾਤਰ ਆਪਣਾ ਪ੍ਰਿੰਟ ਮੀਡੀਆ ਹੀ ਸੀ, ਇਲੈਕਟ੍ਰੋਨਿਕ ਮੀਡੀਆ ਤੇ ਬਾਅਦ ਵਿੱਚ ਆ ਕੇ ਹੋਏ ਸਨ। 2000 ਤੋਂ ਬਾਅਦ ਵਿੱਚ ਆ ਕੇ ਜ਼ਰਾ ਕੀ ਕਹਿੰਦੇ ਨੇ ਬਹੁਤਾ ਹੋਇਆ ਨਾ, ਲੇਕਿਨ ਉਦੋਂ ਵੀ ਜਿਹੜੇ ਟੀਵੀ ਸਟੇਸ਼ਨ ਇੱਕਾ ਦੁੱਕਾ ਹੈ ਸਨ। ਉਧਰ ਪਾਰਲੇ ਪਾਸੇ ਧਰਮਿੰਦਰ, ਅਨੁਪਮ ਖੇਰ, ਫਿਰ ਅਮਿਤਾਭ ਬੱਚਨ, ਹੋਰ ਵੀ ਬੜੇ ਫਨਕਾਰਾਂ ਨੇ ਜ਼ੀ ਟੀਵੀ ਦੇ ਇੰਟਰਵਿਊ ਦਿੰਦੇ ਆ, ਪੂਰਾ ਪ੍ਰੋਗਰਾਮ ਇਹਦੇ ਤੇ ਹੋਇਆ ਰਾਈ ਸਾਹਿਬ ਤੇ, ਉਹ ਸਾਡੀਆਂ ਵੱਡੀਆਂ ਅਖਬਾਰਾਂ ਭਰੀਆਂ ਪਈਆਂ ਨੇ, ਉਹ ਵੀ ਤੁਹਾਨੂੰ ਪ੍ਰੂਫ ਦਿੰਦਾ। ਜ਼ੀ ਟੀਵੀ ਨਾਲ ਇੰਟਰਵਿਊ ਦਿੰਦੇ ਆ ਜਿੱਥੇ ਅਮਿਤਾਭ ਬੱਚਨ ਨੇ ਆਖਿਆ ਸੀ ਨਾ ਕਿ ਮੇਰੇ ਤੋਂ ਵੱਡਾ ਐਕਟਰ ਸੁਲਤਾਨ ਰਾਈ ਹੋਇਆ, ਐਂਗਰੀ ਯੰਗ ਮੈਨ ਅਸਲ ਉਹ ਬੰਦਾ ਹੋਇਆ, ਉੱਤੇ ਅਸੀਂ ਵੀਡੀਓ ਕਰ ਚੁੱਕੇ ਹਾਂ। ਫਿਰ ਅਨੁਪਮ ਖੇਰ ਨੇ ਵੀ ਆਖਿਆ, ਫਿਰ ਧਰਮਿੰਦਰ ਨੇ ਉਸੇ ਜ਼ੀ ਟੀਵੀ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸੁਲਤਾਨ ਰਾਈ ਦੀਆਂ ਫਿਲਮਾਂ ਮੈਂ ਬੜੀਆਂ ਵੇਖੀਆਂ ਨੇ। ਵੇਖਦਾ ਬੰਦਾ ਉਹਦੀਆਂ ਹੀ ਫਿਲਮਾਂ ਜਿਹਨੂੰ ਉਹ ਪਸੰਦ ਕਰਦਾ, ਜਿਹਨੂੰ ਉਹ ਚਾਹੁੰਦਾ ਹੁੰਦਾ, ਯਾਨੀ ਸਿੱਧਾ ਸਿੱਧਾ ਪੈਗਾਮ ਦਿੱਤਾ ਦੁਨੀਆ ਭਰ ਨੂੰ ਤੇ ਪਾਕਿਸਤਾਨੀਆਂ ਨੂੰ ਕਿ ਮੈਂ ਰਾਈ ਦਾ ਫੈਨ ਹਾਂ, ਦੀਵਾਨਾ ਰਿਹਾ। ਤੇ ਮੈਨੂੰ ਦੁੱਖ ਹੋਇਆ, ਅਫਸੋਸ ਹੋਇਆ ਕਿ ਏਡਾ ਵੱਡਾ ਨਾਂ ਜਿਹੜਾ ਨਾ ਉਹ ਦਿਨ ਦਿਹਾੜ ਮਾਰ ਦਿੱਤਾ ਗਿਆ, ਲੋਕਾਂ ਨੂੰ ਕਦਰ ਹੀ ਨਹੀਂ ਹੋਈ। ਫਿਰ ਜਿੱਥੇ ਗੱਲਾਂ ਕਰਦਿਆਂ ਧਰਮਿੰਦਰ ਸਾਹਿਬ ਨੇ ਬਹੁਤ ਵੱਡੀ ਗੱਲ ਕੀਤੀ ਨਾ, ਉਹ ਇਹ ਗੱਲ ਕੀਤੀ ਕਿ ਆਪਣੀ ਫੀਲਡ ਦਾ, ਅਦਾਕਾਰੀ ਦੇ ਮੈਦਾਨ ਦਾ ਅਗਰ ਕੋਈ ਸ਼ਹਿਨਸ਼ਾਹ ਹੋਇਆ ਅਦਾਕਾਰੀ ਦਾ, ਸੁਲਤਾਨ ਰਾਈ ਹੋਇਆ, ਤੇ ਉਹ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਵਿੱਚ ਹਮੇਸ਼ਾ ਜ਼ਿੰਦਾ ਰਹੇਗਾ। ਹੁਣ ਇਹਦਾ ਪ੍ਰੂਫ ਤੁਹਾਨੂੰ ਦਈਏ, ਪਾਕਿਸਤਾਨ ਦੇ ਅਖਬਾਰ ਜੰਗ ਅਖਬਾਰ ਐਡਾ ਵੱਡਾ ਨਾਂ, ਸਭ ਤੋਂ ਵੱਡਾ ਨਾਂ ਹੋਇਆ, ਉਹਨੇ 1996 ਵਿੱਚ ਹੀ ਉਹਨਾਂ ਦੇ ਆੜਿਆਂ ਵਿੱਚ ਹੀ ਰਾਈ ਸਾਹਿਬ ਦੇ ਕਤਲ ਦੇ ਅਗਲੇ ਦਿਨ ਅਖਬਾਰਾਂ ਵਿੱਚ ਛਾਪਿਆ ਸੀ। ਇਹ ਵੇਖੋ ਕਟਿੰਗ, ਪੜ੍ਹ ਲਓ ਧਿਆਨ ਨਾਲ, ਮੈਂ ਵੇਖ ਰਿਹਾ, ਜਿਹੜੇ ਨਹੀਂ ਨਾ ਮੰਨਦੇ ਜਰਾ ਧਿਆਨ ਨਾਲ ਪੜ੍ਹਿਓ। ਹਾਂਜੀ ਸੁਣਿਓ, ਉਹ ਪਾਕਿਸਤਾਨੀ ਉਹ ਮੰਨ ਜੋ ਅਜੇ ਵੀ ਇਹਦੇ ਇਸ ਬੰਦੇ ਦਾ ਕੰਮ ਵੇਖੋ, ਯੂਟਿਊਬ ਤੇ ਬੜਾ ਕੰਮ ਪਿਆ ਇਸ ਬੰਦੇ ਦਾ, ਕਦੀ ਝਾਤੀ ਤੇ ਮਾਰੋ ਇੱਕ, ਜਿੱਥੇ ਬਾਕੀ ਫਿਲਮਾਂ ਨੂੰ ਇਹਨਾਂ ਨਾਲ ਵੇਖਦੇ ਹੋ ਮੁੱਕੇ ਮਾਰ ਕੇ ਬੱਸਾਂ ਉਡਾਉਣ ਵਾਲੇ ਤੇ ਕਾਰਾਂ ਉਡਾਉਣ ਵਾਲੇ, ਉਹ ਥੋੜੀ ਅਦਾਕਾਰੀ ਵੀ ਚੈੱਕ ਕਰ ਲਓ ਯਾਰ, ਤੁਹਾਨੂੰ ਪਤਾ ਲੱਗੇ ਕਿ ਜਿਹਨਾਂ ਨੂੰ ਵੇਖਦੇ ਨੇ ਉਹਦੀ ਅਸਲ ਪਿੱਛੇ ਯਾਨੀ ਕਿ ਜੜ ਉਹਦੀ ਪਿੱਛੇ ਸੁਲਤਾਨ ਰਾਈ ਹੈ। ਦੁਨੀਆ ਉਹਨੂੰ ਕਾਪੀ ਕਰਦੀ, ਉਹਨੂੰ ਮੰਨਦੀ ਹੈ, ਸਲਾਮਾਂ ਕਰਦੀ ਹੈ, ਤੇ ਤੁਸੀਂ ਆਉਂਦੇ ਹੋ ਸੁਲਤਾਨ ਰਾਈ ਕਾਹਦਾ ਅਦਾਕਾਰ ਹੈ? ਇਹ ਤੇ ਫਿਰ ਉਹੀ ਗੱਲ ਹੈ, ਦੀਵੇ ਮੁੱਢ ਹਨੇਰਾ, ਘਰ ਦੀ ਮੁਰਗੀ ਦਾਲ ਬਰਾਬਰ। ਉਧਰ ਸ਼ੰਮੀ ਕਪੂਰ ਆਪਣੇ ਵਕਤ ਦਾ ਸੁਪਰ ਸਟਾਰ, ਉਧਰ ਦਾ ਉਹਨੇ ਵੀ ਆਖਿਆ ਸੀ ਕਿ ਸੁਲਤਾਨ ਰਾਈ ਬਹੁਤ ਵੱਡਾ ਐਕਟਰ, ਬੜੇ ਸੰਗੀਤ ਦਾ ਵੱਡਾ ਐਕਟਰ ਹੋਇਆ, ਜਿਹੜਾ ਦੋ ਦੋ ਸਫ਼ੇ ਦੇ ਡਾਇਲੋਗ ਇੱਕੋ ਯਾਨੀ ਟੇਕ ਵਿੱਚ ਪੜ੍ਹ ਦਿੰਦਾ ਸੀ, ਲੇਕਿਨ ਉਹ ਅੱਖ ਨਹੀਂ ਸੀ ਚਮਕਦਾ ਹੁੰਦਾ, ਐਡਾ ਵੱਡਾ ਐਕਟਰ ਹੋਇਆ ਬੰਦਾ। ਲੇਕਿਨ ਸਾਡਿਆਂ ਨੂੰ ਪਤਾ ਨਹੀਂ ਕੀ ਬਿਮਾਰੀ ਪੈ ਜਾਂਦੀ ਹੈ ਸੁਲਤਾਨ ਰਾਈ ਦਾ ਨਾਂ ਸੁਣਦੇ, ਖ਼ਾਸ ਕਰ ਕਰਾਚੀ ਵਾਲੇ ਜਿਹੜੇ ਲੋਕ ਨੇ ਜਿਹੜੇ ਉਰਦੂ ਫਨਕਾਰਾਂ ਨੂੰ ਪਸੰਦ ਕਰਦੇ, ਅਸੀਂ ਵੀ ਉਰਦੂ ਨੂੰ ਪਸੰਦ ਕਰਦੇ ਹਾਂ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਜਿਹਨੂੰ ਦੁਨੀਆ ਮੰਨਦੀ ਹੋਏ
ਜਿਹਦੇ ਰਿਕਾਰਡ ਸਭ ਤੋਂ ਬਹੁਤੇ ਹੋਣ, ਤੁਸੀਂ ਫਿਰ ਵੀ ਨਾ ਉਹਨੂੰ ਮੰਨੋ, ਤੁਹਾਡਾ ਕਾਂ ਚਿੱਟਾ ਹੀ ਦੇਵੇ ਤੇ ਪਿਆਰ ਹੈ ਸਾਨੂੰ, ਕੋਈ ਪਰਵਾਹ ਨਹੀਂ। ਸਮਝ ਆਈ ਕਿ ਨਹੀਂ ਆਈ? ਜੇ ਤੁਸੀਂ ਦੋ ਚਾਰ ਬੰਦੇ ਨਹੀਂ ਕਰਾਚੀ ਵਾਲੇ ਮੰਨੋਗੇ ਤੇ ਰਾਈ ਨੂੰ ਦੁਨੀਆ ਮੰਨਦੀ ਹੈ ਕਿ ਉਹਦੇ ਤੋਂ ਵੱਡਾ ਐਕਟਰ ਕੋਈ ਨਹੀਂ ਹੋਇਆ। ਬਾਕੀ ਦੁਆ ਹੈ ਕਿ ਅੱਲਾ ਪਾਕ ਸੁਲਤਾਨ ਰਾਈ ਸਾਹਿਬ ਨੂੰ ਜਨਤਾ ਵਿੱਚ ਸੋਹਣਾ ਕਰ ਦੇ, ਹਾਂਜੀ, ਤੇ ਨਾ ਮੰਨਣ ਵਾਲੇ ਨੂੰ ਥੋੜ੍ਹੀ ਜਿਹੀ ਅਕਲੇ ਸਲੀਮ ਦੇਵੇ। ਜਿਉਂਦੇ ਵਾਸਤੇ ਰਹੋ। ਇਸ ਤਰ੍ਹਾਂ ਦੀ ਇੱਕ ਹੋਰ ਅੰਦਰ ਦੀ ਗੱਲਬਾਤ ਜਲਦ ਤੁਹਾਡੇ ਸਾਹਮਣੇ ਲਿਆਉਂਦੇ ਹਾਂ। ਆਪਣਾ ਬਹੁਤ ਸਾਰਾ ਖਿਆਲ ਰੱਖੋ, ਜਿਉਂਦੇ ਵਾਸਤੇ ਰਹੋ, ਅੱਲਾ ਬੇਲੀ।